पहले तो सानू धीया का फिक्र ही सी, मुंडिया का फिक्र भी है, इन्हें प्रोटेक्ट कौन करेगा, क्योंकि विक्टिम जेड़ा इहदी रिलेशनशिप जेड़ी है 10-12 साल पहले तो शुरू हुई है, जो माइनर सी। सिट अपनी इन्वेस्टिगेशन करेगी, क्योंकि इन्वेस्टिगेशन तो बाद ही केस रजिस्टर हो सकता है, किहदे विच जल्दी की जाए, अपनी रिपोर्ट देने तो बाद पॉस्को के अधीन मिनिस्टर नू चार्ज किया जाए, इनू गवर्नमेंट के विचों ड्रॉप किया जाए एज ए कैबिनेट मिनिस्टर, तो यदि इमीजिएट अरैसट होनी चाहिए। जिला के पुलिस अधिकारियों ने उन्होंने रिपोर्ट दी है कि दो होर केसेज वास्ते कह दिता है भगवंत मान वालों कि उन्होंने लाइफ में, उन्होंने लिबर्टी में, उन्होंने परिवार को प्रोटेक्शन दी जाए, ये नजायज़ की जा रही है, डेमोक्रेसी का कान किया जा रहा है। इस किस्म के आदमी पंजाब की कैबिनेट के विच ने, असी आने वाला अपना भविख अपनी जनरेशन जी नौजवान इनू प्रोटेक्शन कौन देगा, जो पीए फड़िया जाता है इस किस्म की सैक्शुअल एक्सपलॉयटेशन च बच्चों की करते हुए, MLA कहती है कि मेरा पीए है नहीं, जेड़ा MLA का प्यो फड़िया जाता वह कहता मेरा प्यो है नहीं, जो मंत्री फड़िया जाता वह कहता मेरा मुख्यमंत्री है नहीं, तो पंजाब वाले कहते हैं कि साड़ी सरकार है। ये पिंडा विचों शहरां विचों सारे इन्हों का गुंडा अंसर भजाया, तो मैं फिर दावा करना कि तुम वेखो इतिहासक जित कांग्रेस की होनी है, तो इतिहासक हार ये झाड़ू वाले का चंगी तरह लोगों ने तीला तीला खिलार दो। सियासी पेशगोईया सारिया ठीक निकलियां, हुण वाली भी ठीक निकलेगी, अगला बकरा भगवंत मान होगा जो हलाल होने वाला है, नाल जाएगा हुण चीमा। इलेक्शन का सारा खर्चा इनू किया गया सी कि तू चुक, चीमा साहब ने एक्साइज महकमे ते पा दिता ते पुलिस ते पा दिता। पंजाब दे कैबिनेट मंत्री लालचंद कटारू चक की कथित वीडियो मामले नू लेके पंजाब दे विरोधी धिर दे नेता प्रताप सिंह बाजवा चंडीगढ़ विखे पहुंचे अते उन्होंने पंजाब दे राजपाल बनवारी लाल पुरोहित नाल मुलाकात करके इस मामले दे विच जो कारवाई हो रही है उस विच तेजी ल्याउण लई कहा है। मैं ऑनरेबल गवर्नर साहब नू हुणे ही मिल के आया, ये बेसिकली लाइफ एंड लिबर्टी जिहड़ी मेरे कोलीग दी है सुखपाल सिंह खैर MLA दी, उन्हां दी प्रोटेक्शन वास्ते। तुहानू याद होएगा कि ऐसे महीने की पहली तरीक नू लालचंद कटारू चक दे बारे कुछ सैक्शुअल मिसकंडक्ट दे बारे वीडियोज सर सुखपाल सिंह खैरा ने ऑनरेबल गवर्नर साहब नू दित्तियां सी, ते मंग कीती सी कि वीडियोज नू चंगी तरह इहदी लैबोरेटरी दे विचों फॉरसैनिक लैबोरेटरी चो इन्हां नू टेस्ट कर लिया जाए ते करवा लिया जाए। ऑनरेबल गवर्नर साहब ने सुखपाल सिंह खैरा दी रिक्वेस्ट उत्ते DGP चंडीगढ़ नू आदेश दिता सी, लैबोरेटरी चो जदों टेस्ट होया ओ साफ तौर ये गल नजर आई कि बिल्कुल वो जिहड़ी वीडियो सन दे वर नॉट टेंपर्ड एंड दे वर ओरिजिनल वीडियो। गवर्नर साहब ने एक चिट्ठी चीफ मिनिस्टर पंजाब नू लिखी कि बड़ा सीरियस मैटर है, ताडे सिटिंग कैबिनेट मिनिस्टर के खिलाफ ऑफ सीरियस मिसकंडक्ट है, तो उन्होंने बकायदा तौर लिखा गया कि उहदे ते कार्रवाई की जाए। उस तो बाद जिहड़ा विक्टिम सी ਉਹ SC ਕਮਿਸ਼ਨ ਕੋ ਦਿੱਲੀ ਵੀ ਜਾਂਦਾ ਹੈ, ਆਪਣੇ ਬਿਆਨ ਵੀ ਦਰਜ ਕਰਾਉਂਦਾ ਹੈ, ਤੇ ਉਸ ਤੋਂ ਬਾਅਦ ਇੱਕ SIT ਗਵਰਨਮੈਂਟ ਵੱਲੋਂ ਰੀਕਨਸਟੀਟਿਊਟ ਕੀਤੀ ਗਈ ਹੈ ਜਿਹੜੀ ਵਿਕਟਿਮ ਦੇ ਬਿਆਨ ਵੀ ਲਏਗੀ ਤੇ ਜਿਹੜੇ ਦਿੱਤੇ ਹੋਏ ਵੀਡੀਓਜ਼ ਨੇ ਉਹਨਾਂ ਦਾ ਸੰਗਿਆਨ ਵੀ ਲਏਗੀ। ਤੇ ਮੈਂ ਅੱਜ ਇਹ ਮੰਗ ਕੀਤੀ ਹੈ ਕਿ ਤੁਸੀਂ ਵੀ ਪ੍ਰੈਸ਼ਰ ਪਾਓ ਤੇ ਅਸੀਂ ਵੀ ਮੰਗ ਕਰਨੇ ਹੈ, ਕਿਉਂਕਿ ਇਹ ਵਿਕਟਿਮ ਜਿਹੜਾ ਇਹਦੀ ਰਿਲੇਸ਼ਨਸ਼ਿਪ ਜਿਹੜੀ ਹੈ 10-12 ਸਾਲ ਪਹਿਲੇ ਤੋਂ ਸ਼ੁਰੂ ਹੋਈ ਹੈ, ਜਦੋਂ ਉਹ ਮਾਈਨਰ ਸੀ ਤੇ ਮੈਂ ਉਹਨਾਂ ਨੂੰ ਕਿਹਾ ਬੜਾ ਸੀਰੀਅਸ ਕ੍ਰਾਈਮ ਅੰਡਰ ਪੋਸਕੋ ਬਣਦਾ, ਇਸ ਕ੍ਰਾਈਮ ਦੇ ਵਿੱਚ ਠੀਕ ਹੈ ਸਿੱਟ ਆਪਣੀ ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੇਸ ਰਜਿਸਟਰ ਹੋ ਸਕਦਾ ਹੈ, ਇਹਦੇ ਵਿੱਚ ਜਲਦੀ ਕੀਤੀ ਜਾਏ, ਆਪਣੀ ਰਿਪੋਰਟ ਦੇਣ ਤੋਂ ਬਾਅਦ ਪੋਸਕੋ ਦੇ ਅਧੀਨ मिनिस्टर नू चार्ज किया जाए, इनू गवर्नमेंट दे विचों ड्रॉप किया जाए एज ए कैबिनेट मिनिस्टर, ते दी इमीजिएट अरेस्ट होनी चाहिए। सो एक इशू ए सी। दूसरी गल मैं तुहानू दसना चाहना कि 1 मई नू जदों सुखपाल सिंह खैरा मिलदे ने उस नाराजगी दे विच भगवंत सिंह मान ने डायरेक्टली
ਪੰਜਾਬ ਪੁਲਿਸ ਨੂੰ ਕਹਿ ਕੇ 2 ਮਈ ਨੂੰ ਅਗਲੇ ਦਿਨ ਗਵਰਨਰ ਸਾਹਿਬ ਦੇ ਮਿਲਣ ਤੋਂ ਬਾਅਦ ਕਟਾਰੂ ਚੱਕ ਦੇ ਵੀਡੀਓਜ਼ ਦੇਣ ਤੋਂ ਬਾਅਦ ਉਹਦੇ ਤੇ ਇੱਕ ਪੁਰਾਣੇ ਕੇਸ ਤੇ ਕੋਈ ਕੇਸ ਨਹੀਂ ਸੀ ਉਹ ਆਪਣੇ ਚੰਦ ਸਾਥੀਆਂ ਨੂੰ ਕਿਸਾਨਾਂ ਨੂੰ ਲੈ ਕੇ ਐਸਡੀਐਮ ਦੇ ਕੋਲ ਜਿਹੜਾ ਬਰਸਾਤਾਂ ਦੇ ਵਿੱਚ ਕਣਕ ਨੂੰ ਨੁਕਸਾਨ ਜਿਹੜਾ ਹੋਇਆ ਸੀ ਗੜੇ ਮਾਰ ਤੇ ਬਰਸਾਤਾਂ ਦਾ ਉਹਨਾਂ ਨੇ ਆਪਣੇ ਪੇਜ ਤੋਂ ਲਾਈਵ ਸ਼ੇਅਰ ਕਰਕੇ ਐਸਡੀਐਮ ਨੂੰ ਇਹ ਬੇਨਤੀ ਕੀਤੀ ਸੀ ਕਿ ਜਲਦੀ ਤੋਂ ਜਲਦੀ ਪੁਲੱਥ ਏਰੀਏ ਦੇ ਵਿੱਚ ਕਿਉਂਕਿ ਤੁਹਾਡੇ ਪਟਵਾਰੀ ਨਹੀਂ ਗਏ ਤੁਹਾਡੇ ਗਰਦਾਵਰ ਨਹੀਂ ਗਏ ਇਹਨਾਂ ਨੂੰ ਸਾਰਿਆਂ ਨੂੰ ਗਰਦਾਵਰੀਆਂ ਕਰਾ ਕੇ ਕੰਪਨਸੇਸ਼ਨ ਜਿਹੜੀ ਹੈ ਇਹ ਜਲਦੀ ਤੋਂ ਜਲਦੀ ਡਿਲੀਵਰ ਕਰਾਈ ਜਾਏ। ਕਿਤੇ ਵੀ ਸੁਖਪਾਲ ਸਿੰਘ ਖਹਿਰਾ ਨੇ ਐਸਡੀਐਮ ਨਾਲ ਕੋਈ ਮਿਸਬਿਹੇਵੀਅਰ ਨਹੀਂ ਸੀ ਕੀਤਾ ਆਪਣਾ ਡੈਮੋਕਰੇਟਿਕ ਹੱਕ ਜਿਹੜਾ ਹੈ ਐਜ਼ ਅ ਵਨ ਆਫ ਦੀ ਲੀਡਰਸ ਆਫ ਦੀ ਆਪੋਜੀਸ਼ਨ ਰੱਖਣ ਗਏ ਸੀ ਐਜ਼ ਅ ਰਿਪ੍ਰੈਜ਼ੈਂਟੇਟਿਵ ਆਫ ਦੀ ਏਰੀਆ ਆਫ ਪਲਾਥੋ ਕਰਨ ਗਏ ਸੀ ਵਿਚ ਵਾਸ ਟੋਟਲੀ ਡੈਮੋਕਰੇਟਿਕ ਨਜਾਇਜ਼ ਕੀਤੀ ਹੈ। ਹੁਣ ਅੱਜ ਹੀ ਉਹਨਾਂ ਦੀ ਸਵੇਰੇ ਮੈਨੂੰ ਕਾਲ ਆਈ ਸੀ ਕਿ ਕੁਝ ਜ਼ਿਲ੍ਹਾ ਦੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਰਿਪੋਰਟ ਦਿੱਤੀ ਹੈ ਕਿ 2 ਹੋਰ ਕੇਸਿਸ ਵਾਸਤੇ ਕਹਿ ਦਿੱਤਾ ਹੈ ਭਗਵੰਤ ਮਾਨ ਵੱਲੋਂ ਕਿ 2 ਕੇਸ ਹੋਰ ਫਾਲਸ ਜਿਹੜੇ ਨੇ ਝੂਠੇ ਕੇਸਿਸ ਸੁਖਪਾਲ ਖਹਿਰਾ ਤੇ ਰਜਿਸਟਰ ਕੀਤੇ ਜਾਣ ਤੇ ਉਹਨਾਂ ਤੇ ਕਾਰਵਾਈ ਕਰਾਈ ਜਾਏ। ਸੋ ਮੈਂ ਅੱਜ ਉਹਨਾਂ ਕੋਲ ਗਿਆ ਤੁਸੀਂ ਕੰਸਟੀਟਿਊਸ਼ਨਲ ਹੈਡ ਹੋ ਗਵਰਨਰ ਸਾਹਿਬ ਕੋ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਲਾਈਫ ਨੂੰ ਉਹਨਾਂ ਦੀ ਲਿਬਰਟੀ ਨੂੰ ਉਹਨਾਂ ਦੇ ਪਰਿਵਾਰ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ। ਇਹ ਨਜਾਇਜ਼ ਕੀਤੀ ਜਾ ਰਹੀ ਹੈ ਡੈਮੋਕਰੇਸੀ ਦਾ ਕਾਨ ਕੀਤਾ ਜਾ ਰਿਹਾ ਹੈ। ਤੁਸੀਂ ਵੇਖਿਆ ਹੀ ਆ ਜਲੰਧਰ ਦੇ ਵਿੱਚ 2-3 ਦਿਨ ਲਗਾਤਾਰ ਆਪ ਦੀ ਪਾਰਟੀ ਨੇ ਇਹਨਾਂ ਦੇ ਮਿਨਿਸਟਰਾਂ ਨੇ ਇਹਨਾਂ ਦੇ MLA ਨੇ ਜਿਹੜਾ ਨੰਗਾ ਨਾਚ ਕੀਤਾ ਉੱਥੇ ਤੋ ਇਹਨਾਂ ਨੂੰ ਇਸ ਟਾਈਮ ਰੱਬ ਭੁੱਲਿਆ। ਤੋ ਮੈਂ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਅੱਜ ਗਵਰਨਰ ਸਾਹਿਬ ਕੋ ਗਿਆ ਨੰਬਰ 1 ਐਂਡ ਹੀ ਹੈਜ਼ ਅਸ਼ੋਰਡ ਮੀ ਕਿ ਵਿਦ ਇਨ ਅ ਡੇ ਹੀ ਵਿਲ ਬੀ ਰਾਈਟਿੰਗ ਟੂ ਦੀ DGP ਆਫ ਪੰਜਾਬ ਸੇਇੰਗ ਕਿ ਦੀ ਇੰਟਰਸਟ ਆਫ ਦੀ MLA ਦੀ ਲਾਈਫ ਆਫ ਦੀ MLA ਦੀ ਲਾਈਫ ਦੀ ਪ੍ਰੋਪਰਟੀ ਆਫ ਦੀ MLA ਐਂਡ ਹਿਸ ਫੈਮਿਲੀ ਹੈਜ਼ ਟੂ ਬੀ ਪ੍ਰੋਟੈਕਟਡ ਅੰਡਰ ਆਲ ਕਾਸਟ। ਨੰਬਰ 2 ਗਵਰਨਰ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕੀਤੀ ਹੈ ਕਿ ਹੋਲੀਐਸਟ ਆਫ ਹੋਲੀ ਜਿਹੜੀਆਂ ਸਾਡੇ ਟੈਂਪਲ ਹੈ ਆਫ ਦੀ ਸਿੱਖਸ ਦਰਬਾਰ ਸਾਹਿਬ ਸਾਡਾ ਇਤਿਹਾਸਿਕ ਤੇ ਸਾਡਾ ਰਿਲੀਜੀਅਸ ਰਾਜਧਾਨੀ ਜਿਹੜੀ ਹੈ ਪੰਜਾਬੀਆਂ ਦੀ ਤੇ ਸਿੱਖਾਂ ਦੀ ਅੰਮ੍ਰਿਤਸਰ ਸਾਹਿਬ ਜੇ ਦਰਬਾਰ ਸਾਹਿਬ ਦੀ ਪੈਰੀਫਰੀ ਚ ਪਿਛਲੇ 6 ਦਿਨਾਂ ਚ ਮੈਂ ਕਿਹਾ ਜੀ 3 ਬੰਬ ਬਲਾਸਟ ਹੋ ਗਏ ਤੇ ਮੈਨੂੰ ਦੱਸੋ ਕਿ ਇਹ ਗਵਰਨਮੈਂਟ ਕਰ ਕੀ ਰਹੀ। 80,000 ਪੁਲਿਸ ਅਫਸਰ ਹੈ ਅਫਸਰਾਂ ਤੋਂ ਲੈ ਕੇ ਟੋਟਲ ਫੋਰਸ ਹੈ ਪੰਜਾਬ ਦੇ ਕੋਲ 19,000 ਪੁਲਿਸ ਫੋਰਸਿਸ ਇਹਨਾਂ ਨੇ ਪੈਰਾਮਿਲਟਰੀ ਫੋਰਸਿਸ ਵੀ ਸੈਂਟਰ ਤੋਂ ਲੈ ਆਉਂਦੀਆਂ ਨੇ 1,00,000 ਪੁਲਿਸ ਫੋਰਸ ਹੋਣ ਦੇ ਬਾਵਜੂਦ ਜੇ ਸਾਰਿਆਂ ਨੂੰ ਵੱਡਾ ਕੇਂਦਰ ਹੈ ਦਰਬਾਰ ਸਾਹਿਬ ਪੰਜਾਬੀਆਂ ਦਾ ਤੇ ਬਾਹਰਲੇ ਵੀ ਹਿੰਦੁਸਤਾਨ ਤੋਂ ਤਕਰੀਬਨ 2,00,000 ਟੂਰਿਸਟ ਹਰ ਰੋਜ਼ ਆ ਰਹੇ ਜੇ ਅਸੀਂ ਅੰਮ੍ਰਿਤਸਰ ਨੂੰ ਤੇ ਦਰਬਾਰ ਸਾਹਿਬ ਨੂੰ ਪ੍ਰੋਟੈਕਟ ਨਹੀਂ ਕਰ ਪਾਉਂਦੇ ਤੇ ਇਸ ਤੋਂ ਵੱਡਾ ਫੇਲੀਅਰ ਪੰਜਾਬ ਪੁਲਿਸ ਦਾ ਤੇ ਇੰਟੈਲੀਜੈਂਸ ਇਸ ਤੋਂ ਵੱਡਾ ਫੇਲੀਅਰ ਕੀ ਹੋ ਸਕਦਾ। ਜਦੋਂ ਕੋਈ ਨਾ ਕੋਈ ਬੰਬ ਬਲਾਸਟ ਹੋ ਜਾਂਦਾ ਉਸ ਤੋਂ ਬਾਅਦ DGP ਸਾਹਿਬ ਆ ਕੇ ਕਹਿ ਦਿੰਦੇ ਨੇ ਲੋਅ ਡੈਂਸਿਟੀ ਸੀ ਅਸੀਂ ਲੋਕਾਂ ਨੂੰ ਲੀਡ ਮਿਲ ਗਈ ਅਸੀਂ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ। ਮੈਂ ਪੁੱਛਣਾ ਚਾਹੁੰਦਾ DGP ਪੰਜਾਬ DGP ਸਾਹਿਬ ਜੇ ਤੇ ਬੰਬ ਬਲਾਸਟ ਤੋਂ ਪਹਿਲੇ ਆ ਕੇ ਰੋਕੋ ਫਿਰ ਤੇ ਅਸੀਂ ਕਹੀਏ ਤੁਹਾਡੇ ਕੋਲ ਇੰਟੈਲੀਜੈਂਸ ਵੀ ਹੈ ਤੁਹਾਡੀ ਪੰਜਾਬ ਪੁਲਿਸ ਵੀ ਇੰਸੀਡੈਂਟਸ ਨੂੰ ਰੋਕ ਪਾ ਰਹੀ ਹੈ। ਇੱਥੇ ਜੇ ਹਾਈ ਡੈਂਸਿਟੀ ਵੀ ਕੋਈ ਬੰਬ ਬਲਾਸਟ ਹੁੰਦਾ ਤੇ ਤੁਹਾਡੇ ਕੋਲ ਰੋਕਣ ਦੀ ਤਾਂ ਕੋਈ ਕਪੈਸਿਟੀ ਨਜ਼ਰ ਨਹੀਂ ਆ ਰਹੀ। ਸੋ ਇਟਸ ਅ ਕੰਪਲੀਟ ਫੇਲੀਅਰ ਆਫ ਲਾਅ ਐਂਡ ਆਰਡਰ ਇਨ ਪੰਜਾਬ। ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹਦਾ ਸੰਗਿਆਨ ਲਓ। ਚੀਫ ਮਿਨਿਸਟਰ ਤੇ ਗਹਿਰੀ ਨੀਂਦ ਸੁੱਤਾ। ਚੀਫ ਮਿਨਿਸਟਰ ਨੂੰ ਬਿਲਕੁਲ ਇਸ ਗੱਲ ਦਾ ਇਲਮ ਨਹੀਂ ਕਿ ਪੰਜਾਬ ਕਿਸ ਕਿਸਮ ਦੇ ਹਾਲਾਤ ਚੋਂ ਗੁਜ਼ਰ ਰਿਹਾ ਤੇ ਮੈਂ ਤੁਹਾਨੂੰ ਇਸ ਗੱਲ ਦਾ ਵੀ ਯਕੀਨ ਦਵਾਉਣਾ ਚਾਹੁੰਦਾ ਜਿਸ ਕਿਸਮ ਦੀਆਂ ਗਰਾਊਂਡ ਰਿਅਲ ਸਾਡੇ ਕੋਲ ਇਨਫੋਰਮੇਸ਼ਨਸ ਨੇ ਕਿ 13 ਮਈ ਵਾਲੇ ਦਿਨ ਪੰਜਾਬ ਦੇ ਤੇ ਵਿਸ਼ੇਸ਼ ਤੌਰ ਜਲੰਧਰ ਦੇ ਲੋਕਾਂ ਨੇ ਆਪਣਾ ਫਤਵਾ ਦੇ ਦਿੱਤਾ ਜਿਹੜਾ ਕਲੀਅਰ ਕੱਟ ਫਤਵਾ ਆਪ ਦੇ ਖਿਲਾਫ ਆ ਰਿਹਾ ਤੇ ਕਾਂਗਰਸ ਦੇ ਹੱਥ 'ਚ ਆ ਰਿਹਾ। ਸੋ ਇਹ 2 ਮੇਜਰ ਇਸ਼ੂਜ਼ ਤੇ ਮੈਂ ਗਿਆ ਸੀ ਕਿ ਲੋਕਾਂ ਦੀ ਜ਼ਿੰਦਗੀ ਪ੍ਰੋਟੈਕਟ ਕਰੋ। ਇੰਨੀਆਂ ਪੈਰਾਮਿਲਟਰੀ ਫੋਰਸਿਸ ਦਾ ਖਰਚਾ ਵੀ ਸਾਨੂੰ ਪੈ ਰਿਹਾ 19,000 ਪੈਰਾਮਿਲਟਰੀ ਫੋਰਸਿਸ ਦੀ ਤਨਖਾਹ ਵੀ ਸਾਨੂੰ ਦੇਣੀ ਪੈ ਰਹੀ ਹੈ ਪੰਜਾਬ ਨੂੰ ਆਪਣੇ ਐਕਸਚੈਕਰ ਚੋਂ ਟੈਕਸ ਪੇਅਰ ਦੇ ਪੈਸੇ ਤੋਂ ਤਨਖਾਹ ਜਾ ਰਹੀ ਹੈ TA ਜਾ ਰਿਹਾ DA ਜਾ ਰਿਹਾ ਡੀਜ਼ਲ ਦੇ ਪੈਸੇ ਪੈਟਰੋਲ ਦੇ ਪੈਸੇ ਇਹਨਾਂ ਦੇ ਰਾਸ਼ਨ ਦੇ ਪੈਸੇ ਅਸੀਂ ਦੇ ਰਹੇ ਹਾਂ
ਇਹ ਦੱਸੋ ਇਹਦਾ ਫਰਕ ਕੀ ਪਿਆ ਜੀ ਤੋ ਇਹ ਦੋ ਮਸਲੇ ਸੀ ਜੇ ਤੁਸੀਂ ਹੋਰ ਕੋਈ ਗੱਲ ਕਰਨੀ ਹੈ ਗਵਰਨਰ ਸਾਹਿਬ ਨੇ ਕਨਫਰਮ ਕਰਤਾ ਕਿ ਜਿਹੜੀ ਜਾਂਚ ਕਰਵਾਈ ਗਈ ਸੀ ਵੀਡੀਓ ਦੀ ਉਸ ਤੇ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਹੈ ਬਿਲਕੁਲ ਜੈਨੂਇਨ ਬਿਲਕੁਲ ਉਹਨਾਂ ਕਿਹਾ ਕਿ ਜੈਨੂਇਨ ਹੈ ਜੋ ਉਹਨਾਂ ਕੋ ਰਿਪੋਰਟ ਆਈ ਹੈ ਇਹਨਾਂ ਨੇ ਬਕਾਇਦਾ ਤੌਰ ਭਗਵੰਤ ਮਾਨ ਨੂੰ ਚਿੱਠੀ ਵੀ ਲਿਖ ਦਿੱਤੀ ਹੈ ਕਿ ਇਹਨੂੰ ਇਮੀਡੀਏਟਲੀ ਇਹਦਾ ਸੰਗਿਆਨ ਲਿਆ ਜਾਏ ਜੇ ਇਸ ਕਿਸਮ ਦਾ ਮੈਂਟਲੀ ਸਿੱਖ ਕੈਬਨਿਟ ਮਿਨਿਸਟਰ ਹੋ ਸਕਦਾ ਤੇ ਅਸੀਂ ਆਪਣੇ ਨੌਜਵਾਨ ਬੱਚੇ ਪਹਿਲੇ ਤੇ ਸਾਨੂੰ ਧੀਆਂ ਦਾ ਫਿਕਰ ਸੀ ਹੁਣ ਤੇ ਮੁੰਡਿਆਂ ਦਾ ਫਿਕਰ ਵੀ ਹੈ ਇਹਨਾਂ ਨੂੰ ਪ੍ਰੋਟੈਕਟ ਕੌਣ ਕਰੇਗਾ ਜੀ ਇਹ ਮੈਨੂੰ ਦੱਸੋ ਜੇ ਮੈਂਟਲੀ ਸਿੱਕ ਇਸ ਕਿਸਮ ਦੇ ਆਦਮੀ ਪੰਜਾਬ ਦੀ ਕੈਬਨਿਟ ਦੇ ਵਿੱਚ ਨੇ ਅਸੀਂ ਆਉਣ ਵਾਲਾ ਆਪਣਾ ਭਵਿੱਖ ਆਪਣੀ ਜਨਰੇਸ਼ਨ ਜਿਹੜੀ ਨੌਜਵਾਨਾਂ ਦੀ ਇਹਨੂੰ ਪ੍ਰੋਟੈਕਸ਼ਨ ਕੌਣ ਦੇਵੇਗਾ ਹੁਣ ਤੁਸੀਂ ਵੇਖੋ ਨਹੀਂ ਉਹ ਮੈਂ ਗੱਲ ਨਹੀਂ ਕੀਤੀ ਬਟ ਤੁਸੀਂ ਇੱਕ ਚੀਜ਼ ਵੇਖੋ ਇਹ ਤੇ ਇਮੀਡੀਏਟਲੀ ਭਗਵੰਤ ਨੂੰ ਜਾਂ ਕੇਜਰੀਵਾਲ ਨੂੰ ਇਹਦਾ ਸੰਗਿਆਨ ਲੈਣਾ ਚਾਹੀਦਾ ਉਹ MLA ਕਹਿੰਦੀ ਹੈ ਮੇਰਾ PA ਨਹੀਂ ਇੱਕ ਇਹਨਾਂ ਦਾ MLA ਫੜਿਆ ਗਿਆ ਸੀ ਜਿਹਦੇ ਬਾਪ ਨੇ 10 ਲੱਖ ਰੁਪਈਆ ਉਹ ਕਹਿੰਦਾ ਮੇਰਾ PO ਨਹੀਂ ਕਿਸ ਕਿਸਮ ਦੀ ਪਾਰਟੀ ਹੈ ਜੋ PA ਫੜਿਆ ਜਾਂਦਾ ਇਸ ਕਿਸਮ ਦੀ ਸੈਕਸ਼ੂਅਲ ਐਕਸਪਲੋਇਟੇਸ਼ਨ ਚ ਬੱਚਿਆਂ ਦੀ ਕਰਦੇ ਹੋਏ MLA ਕਹਿੰਦੀ ਹੈ ਕਿ ਮੇਰਾ PA ਹੈ ਨਹੀਂ ਜਿਹੜਾ MLA ਦਾ PO ਫੜਿਆ ਜਾਂਦਾ ਉਹ ਕਹਿੰਦਾ ਮੇਰਾ PO ਹੈ ਨਹੀਂ ਜਦੋਂ ਮੰਤਰੀ ਫੜਿਆ ਜਾਂਦਾ ਉਹ ਕਹਿੰਦਾ ਮੇਰਾ ਮੁੱਖ ਮੰਤਰੀ ਹੈ ਨਹੀਂ ਤੇ ਪੰਜਾਬ ਵਾਲੇ ਕਹਿੰਦੇ ਨੇ ਕਿ ਸਾਡੀ ਸਰਕਾਰ ਹੈ ਨਹੀਂ ਕਿਸ ਕਿਸਮ ਦੇ ਹਾਲਾਤ ਬਣੇ ਨੇ ਪੰਜਾਬ ਹਾਂਜੀ ਇਹ ਤੇ 14 ਮਹੀਨੇ ਹੋਏ ਨੇ ਅੱਗੇ ਤੇ ਤੁਹਾਨੂੰ ਨਜ਼ਰ ਆ ਹੀ ਰਿਹਾ ਜੀ ਹਰ ਹਫਤੇ 10ਵੇਂ ਦਿਨ ਇਹਨਾਂ ਦੀ ਕੋਈ ਨਾ ਕੋਈ ਵੀਡੀਓ ਨਿਕਲ ਆਉਂਦੀ ਹੈ ਸਾਰੋ ਨੂੰ ਵੇਖੋ ਵੱਡੀ ਮੈਂ ਸਮਝਣਾ ਬਦਕਿਸਮਤੀ ਦੀ ਗੱਲ ਜਿੰਨਾ ਨੰਗਾ ਨਾਚ ਆਪ ਵਾਲਿਆਂ ਨੇ ਸ਼ਰਾਬ ਵੰਡ ਕੇ ਹਰਪਾਲ ਚੀਮਾ ਡਾਇਰੈਕਟਲੀ ਰਿਸਪੋਂਸੀਬਲ ਹੈ 2000 ਪੇਟੀ ਸ਼ਰਾਬ ਦੀ ਪੁਲਿਸ ਨੇ ਤੇ ਐਕਸਾਈਜ਼ ਵਾਲਿਆਂ ਨੇ ਵੰਡੀ ਹੈ 20 ਹਲਕੇ ਦੇ ਵਿੱਚ 9 ਹਲਕਿਆਂ 'ਚ 18,000 ਸ਼ਰਾਬ ਦੀ ਪੇਟੀ 2000 ਰੁਪਈਆ ਪ੍ਰਤੀ ਵੋਟ ਇਹ ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਪਾਠਕ ਹੈ ਸੰਦੀਪ ਪਾਠਕ ਉਹਨੇ ਵਾਰਨ ਕੀਤਾ ਸੀ ਹਰਪਾਲ ਚੀਮਾ ਕਿ ਚੀਮਾ ਜੀ ਤੁਹਾਨੂੰ ਅਸੀਂ ਇੰਚਾਰਜ ਬਣਾਇਆ ਜੇ 19-21 ਹੋ ਗਈ ਤੇ ਆਪਣਾ ਧਿਆਨ ਰੱਖਿਓ ਇਹ ਆਡੀਓ ਤੁਹਾਡੇ ਵਿੱਚ ਆ ਚੁੱਕੀ ਹੈ ਪਬਲਿਕ ਡੋਮੇਨ ਦੇ ਵਿੱਚ MLAs ਨੂੰ ਕਿਹਾ ਸੀ 20-20 ਬੂਥ ਦਿੱਤੇ ਨੇ 30,000 ਰੁਪਈਆ ਹਰ MLA ਨੂੰ ਬੂਥ ਲਾਉਣ ਦਾ ਤੁਸੀਂ ਵੇਖੋ ਇਹਨਾਂ ਦਾ ਹਾਲ 14 ਮਹੀਨਿਆਂ ਦੇ ਵਿੱਚ ਇਹਨਾਂ ਕੋਲ ਬੂਥਾਂ ਤੇ ਬਹਿਣ ਵਾਸਤੇ ਬੰਦੇ ਆ ਨਹੀਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਮੈਨੂੰ ਬਹੁਤ ਅਫਸੋਸ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਵਿਸ਼ੇਸ਼ ਤੌਰ ਇਟ ਹੈਜ਼ ਕੰਪਲੀਟਲੀ ਫੇਲਡ ਟੂ ਪ੍ਰੋਟੈਕਟ ਡੈਮੋਕ੍ਰੇਸੀ ਇਨ ਜਲੰਧਰ ਇੰਨੇ ਇਹਨਾਂ ਦੇ ਮਿਨਿਸਟਰ ਇੰਨੇ ਇਹਨਾਂ ਦੇ MLA ਜਿਹੜੇ ਨੇ ਉੱਥੇ ਸ਼ਰੇਆਮ ਬੂਥਾਂ ਤੇ ਬੈਠੇ ਨੇ ਅਸੀਂ ਵੀਡੀਓਜ਼ ਪ੍ਰੋਵਾਈਡ ਕੀਤੇ ਨੇ ਅਸੀਂ ਫੋਟੋਜ਼ ਪ੍ਰੋਵਾਈਡ ਕੀਤੀਆਂ ਇੱਕੋ MLA ਨੂੰ ਜਿਹਦੀ ਘੇਰਾਬੰਦੀ ਸ਼ਾਹਕੋਟ ਹਲਕੇ 'ਚ ਹਰਦੇਵ ਸਿੰਘ ਸੇਰੋਵਾਲੀ MLA ਨੇ ਕੀਤੀ ਸੀ ਜਿਹੜਾ ਬਾਬੇ ਬਕਾਲੇ ਦਾ ਟੌਂਕ ਹੈ ਇਹਨਾਂ ਦਾ ਆਪਦਾ ਕੱਲਾ ਉਹਦੇ ਤੇ ਕੇਸ ਰਜਿਸਟਰ ਕੀਤਾ ਉਹਨੂੰ ਵੀ ਨਾਲੋਂ ਨਾਲ ਬੇਲ ਦੇ ਦਿੱਤੀ ਗਈ ਬਾਕੀ ਅਤੇ ਘੱਟ ਤੋਂ ਘੱਟ ਇੱਕ ਦਰਜਨ ਤੋਂ ਵੱਧ ਤੇ ਇੱਕ ਗੱਲ ਦੀ ਮੈਂ ਮੁਬਾਰਕ ਦੇਣਾ ਚਾਹੂੰਗਾ ਸਾਰੇ ਸਿਆਸੀ ਪਾਰਟੀਆਂ ਦੇ ਜਿਹਨੇ ਵਾਲੰਟੀਅਰ ਸੀ ਉਹਨਾਂ ਇਕੱਠੇ ਹੋ ਕੇ ਭਜਾਏ ਸਾਰੇ ਇਹ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸਾਰੇ ਇਹਨਾਂ ਦਾ ਗੁੰਡਾ ਅਨਸਰ ਭਜਾਇਆ ਤੇ ਮੈਂ ਫੇਰ ਦਾਅਵਾ ਕਰਨਾ ਕਿ ਤੁਸੀਂ ਵੇਖੋ ਇਤਿਹਾਸਕ ਜਿੱਤ ਕਾਂਗਰਸ ਦੀ ਹੋਣੀ ਹੈ ਤੇ ਇਤਿਹਾਸਕ ਹਾਰ ਇਹ ਝਾੜੂ ਵਾਲਿਆਂ ਦਾ ਚੰਗੀ ਤਰ੍ਹਾਂ ਲੋਕਾਂ ਨੇ ਤੀਲਾ ਤੀਲਾ ਖਿਲਾਰ ਦੇ ਵੇਖੋ ਇਸ ਤਰ੍ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਇਹਨਾਂ ਦੀ ਗੁੰਡਾਗਰਦੀ ਸੀ ਉਹਨੇ ਵੀ ਕਾਫੀ ਹੱਦ ਤੱਕ ਵੋਟਰਾਂ ਨੂੰ ਬੂਥਾਂ ਤੋਂ ਦੂਰ ਰੱਖਿਆ ਦੂਸਰੀ ਗੱਲ ਹੈ ਕਿ ਜਦੋਂ ਵੀ ਪਾਰਲੀਮੈਂਟ ਪੋਲਸ ਹੁੰਦੀਆਂ ਨੇ ਥੋੜਾ ਜਿਹਾ ਲੋਕਾਂ ਦਾ ਉਹਨਾਂ ਰੁਝਾਨ ਨਹੀਂ ਹੁੰਦਾ ਜਿੰਨਾ ਵਿਧਾਨ ਸਭਾ ਚੋਂ ਅਸੀਂ ਪਹਿਲੇ ਵੀ ਐਕਸਪੈਕਟ ਇਹੀ ਕਰ ਰਹੇ ਸੀ ਮੇਰੀ ਐਕਸਪੈਕਟੇਸ਼ਨ ਇਹ ਸੀ ਕਿ 55 ਕੱਲ ਮੈਂ ਇੱਕ ਇੰਟਰਵਿਊ ਦਿੱਤੀ ਇੱਕ TV ਚੈਨਲ 2 ਘੰਟੇ ਅਜੇ ਰਹਿੰਦੇ ਸੀ ਮੈਂ ਦੱਸਿਆ ਸੀ ਕਿ 35% ਵੋਟ ਪੈ ਗਿਆ 55 ਤੱਕ ਜਾਏਗਾ 55 ਤੱਕ ਗਿਆ ਸਿਆਸੀ ਪੇਸ਼ਗੋਈਆਂ ਸਾਰੀਆਂ ਠੀਕ ਨਿਕਲੀਆਂ ਨੇ ਹੁਣ ਵਾਲੀ ਵੀ ਠੀਕ ਨਿਕਲੇਗੀ ਅਗਲਾ ਬੱਕਰਾ ਭਗਵੰਤ ਮਾਨ ਹੋਏਗਾ ਜਿਹੜਾ ਹਲਾਲ ਹੋਣ ਵਾਲਾ ਨਾਲ ਜਾਏਗਾ ਹੁਣ ਚੀਮਾ ਵੀ ਕਿਉਂਕਿ ਚੀਮੇ ਨੂੰ ਇੰਚਾਰਜ ਬਣਾਇਆ ਸੀ ਦਲਿਤ ਲੀਡਰ ਸੀ ਇਲੈਕਸ਼ਨ ਦਾ ਸਾਰਾ ਖਰਚਾ ਇਹਨੂੰ ਕਿਹਾ ਗਿਆ ਸੀ ਕਿ ਤੂੰ ਚੁੱਕ ਚੀਮਾ ਸਾਹਿਬ ਨੇ ਐਕਸਾਈਜ਼ ਮਹਿਕਮੇ ਤੇ ਪਾ ਦਿੱਤਾ ਤੇ ਪੁਲਿਸ ਤੇ ਪਾ ਇਹ ਸਾਰਾ ਖਰਚਾ ਐਕਸਾਈਜ਼ ਮਹਿਕਮੇ ਵਾਲਿਆਂ ਨੇ ਜਲੰਧਰ ਵਾਲਿਆਂ ਨੇ
ਤੇ ਪੁਲਿਸ ਵਾਲਿਆਂ ਨੇ ਜਲੰਧਰ ਰੂਰਲ ਤੇ ਸਿਟੀ ਵਾਲਿਆਂ ਨੇ ਖਰਚਾ ਚੁੱਕਿਆ ਪੈਸੇ ਦੇਣ ਦਾ ਵੀ ਤੇ ਸ਼ਰਾਬ ਪਹੁੰਚਾਉਣ ਦਾ ਵੀ ਤੇ ਗੁੰਡਾਗਰਦੀ ਕਰਵਾਉਣ ਦਾ ਵੀ ਤੋ ਇਹ ਮੈਂ ਇਹਨਾਂ ਨੂੰ ਸਲੂਟ ਕਰੂੰਗਾ ਕਿ ਜਿਹੜੀ ਬਦਲਾਅ ਵਾਲੀ ਪਾਰਟੀ ਇਸ ਕਿਸਮ ਦਾ ਬਦਲਾਅ ਲੈ ਕੇ ਆ ਉਹਦੀ ਦੂਜੇ ਪਾਸੇ ਪੰਜਾਬ ਕਾਂਗਰਸ ਦੇ ਮੌਜੂਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਖਿਲਾਫ ਜੋ ਝੂਠੇ ਕੇਸ ਦਰਜ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਿਹਾ ਉਸ ਦਾ ਮੁੱਦਾ ਵੀ ਪ੍ਰਤਾਪ ਸਿੰਘ ਬਾਜਵਾ ਨੇ ਰਾਜਪਾਲ ਕੋਲ ਚੁੱਕਿਆ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਹੋਣਗੇ ਹਰ ਪਹਿਲੂ ਤੇ ਰੋਸ ਚਰਚੇ ਖੁੱਲਾਂਗੇ ਅੰਦਰੂਨੀ ਰਾਜ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਰ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ